चलो जी, सारे दर्शकों का, सारे स्रोतों का एक बार फिर हार्दिक निघा स्वागत करते हाँ प्रोग्राम दे विच। दसती है जी भी एस एस टैलीविजन के सारे दे सारे प्रोग्राम हुण तां तुहाडे हाथ च आ चुके आ। जे फर्ज करो तुसीं घर दे विच नहीं हो, किते दूर दुराडे हो, घर तों बाहर हो, ट्रक चला रहे हो, टैक्सी चला रहे हो, लेकिन कि अपने सैलफोन ते तुसीं बैठे अपनी गड्डी दे विच भी एस एस टैलीविजन के प्रोग्रामों का आनंद माण सकते हो। तुसीं सिर्फ ते सिर्फ सुर स्पेस सागर टाइप करना ते जो एस एस टैलीविजन का ऐप है वो डाउनलोड हो जाएगा तुहाडी डिवाइस ते। उस तो बाद तुसीं एस एस टैलीविजन के सारे प्रोग्रामों का आनंद माण सकते हो अपने सैलफोन ते, जिथे किते भी तुसीं होवो। तुहाडे कोल इंटरनेट होना चाहिए ते उस तो बाद फिर तुसीं जे ऐप डाउनलोड कर लिया ते अपनी मनपसंद एस एस टैलीविजन का प्रोग्राम है जिहड़ा वो तुसीं जरूर माण सकते हो। सो एक किस तरह जे फर्ज करो तुहानूं कोई गुंझलदार लगता होवे, ऐप ठीक तरीके नाल डाउनलोड ना हुंदा होवे, वैसे किसी तरह की मुश्किल कोई है नहीं है। जिस वेले सुर स्पेस सागर तुसीं टाइप करोगे तो ऐप जो है डाउनलोड हो जाणा, पर अदरवाइज़ तुसीं मनदीप सिंह संधू हुणां नाल स्टूडियो च संपर्क कर लेना, इस दे बारे जानकारी लै लेना। प्रोफेसर सुरिंदर सिंह जी जदों भी कनेडा दे विच हुंदे ने ते वख-वख इत्थे धार्मिक अदारियां दे विच वी जा के इन्हां दे समागम हुंदे ने, हां जी, तंती साजां दे नाल इह कीर्तन करते हैं और इन्हों का कोई इस तरीके का कोई खास जथा नहीं है, पर इन्हों के स्टूडेंट सी ही इन्नी वड्डी गिणती दे विच हन कि बहुत वड्डा जथा बन जाता जदों ये वख-वख धार्मिक स्थानों दे विच जाते हैं। तो जे आनंद मानना तुसीं इलाही बाणी के शब्द कीर्तन का तंती साजां दे नाल जो ये करते हैं, तो माल्टन गुरद्वारा साहब के कल तो वीरवार तक इन्हों के जो शाम को 5:30 बजे तो लैके प्रोग्राम 6:30 बजे तक चलने हैं शब्द कीर्तन के, उसका तुम आनंद माणो। माल्टन विखे श्री गुरु सिंह सभा गुरद्वारा साहब के जाके प्रोफेसर सुरिंदर सिंह जी के कीर्तन शब्द कीर्तन का जो अपने तरीके जो कि पुरातन तरीका है जो गुरु साहब ने इन्होंने दसन मुताबक सानू सारियां नूं दिता सीगा जिन्हों के असं भुल गए, थोड़ा जिहा दस दिओ एक बार फिर जी साडे खास तौर पर स्रोतियां ते दर्शकों नूं भी तबला ते जोड़ी है जी, तबला ते इहनूं जोड़ी भी कह दिंदे, जोड़ी क्यों जी? जिहड़ी मृदंग जदों कट के जोड़ी बनी सी हाँ जी, ਉਹ ਵਜਾਉਣ ਦਾ ਜਿਹੜਾ ਤਰੀਕਾ ਸੀ ਨਾ ਉਹੀ ਜੋੜੀ ਤੇ ਕਨਵਰਟ ਹੋਇਆ। ਅੱਛਾ, ਤੇ ਅਕੂਸਟਿਕ ਜਦੋਂ ਰੁੱਖ ਥੱਲੇ ਬੈਠ ਕੇ 100-200 ਬੰਦਾ ਬੈਠਾ ਸੁਣ ਰਿਹਾ ਤੇ ਮਾਈਕਰੋਫੋਨ ਥੋੜੀ ਸੀ, ਪਰ ਜਦੋਂ ਮਾਈਕਰੋਫੋਨ ਆਇਆ ਫਿਰ ਉਹਦੇ ਵਜਾਉਣ ਦੀ ਸ਼ੈਲੀ 'ਚ ਫਰਕ ਆਇਆ। ਅੱਛਾ, ਸਟੂਡੀਓ 'ਚ ਰਿਕਾਰਡ ਕਰਨਾ ਸੀ, ਇੰਨਾ ਲਾਊਡ ਨਹੀਂ ਸੀ ਚਾਹੀਦਾ, ਕੰਟਰੋਲਡ ਸਾਊਂਡ ਚਾਹੀਦੀ, ਫਿਰ ਤਬਲਾ ਆਇਆ। ਤਬਲੇ ਦਾ ਤੇ ਜੋੜੀ ਦੇ ਵਜਾਉਣ ਦਾ ਬਹੁਤ ਫਰਕ ਹੈ। ਮਰਦੰਗ ਤੇ ਜੋੜੀ ਨੂੰ ਵਜਾਉਣ ਦਾ ਇੱਕੋ ਹੀ ਤਰੀਕਾ ਹੈ, ਉਹਦੀ ਸਾਊਂਡ ਨੂੰ ਤੁਹਾਨੂੰ ਮਾਈਕ ਨਹੀਂ ਰੱਖਣਾ ਪੈਣਾ। ਠੀਕ ਹੈ ਜੀ, ਹਾਂਜੀ, ਉਹਦੀ ਸਾਊਂਡ ਵੱਖਰੀ ਹੈ। ਜਿੱਦਾਂ ਮਰਦੰਗ ਪਖਾਵਜ ਤੁਸੀਂ ਸੁਣੀ ਹੈ, ਉਹਦੀ ਸਾਊਂਡ ਤੇ ਜੋੜੀ ਦੀ ਸਾਊਂਡ ਦਾ ਬਹੁਤ ਫਰਕ ਹੈ। ਠੀਕ ਹੈ, ਸਿਮਿਲੈਰਿਟੀ ਹੈ। ਤੇ ਜਿਹੜੀ ਜਿਹੜੀ ਤਬਲੇ ਤੇ ਜੋੜੀ ਦਾ ਬਹੁਤ ਫਰਕ ਹੈ, ਵਜਾਉਣ ਦਾ ਤਰੀਕੇ ਦਾ ਫਰਕ ਹੈ। ਜੋੜੀ ਤੋਂ ਹੀ ਤਬਲਾ ਨਿਕਲਿਆ, ਪਿਛਲੇ 17 ਸਾਲਾਂ ਚ ਪਾਪੂਲਰ ਹੋਇਆ, ਜਦੋਂ ਦੇ ਮਾਈਕ ਵਰਤਣੇ ਸ਼ੁਰੂ ਹੋਏ ਉਦੋਂ ਦਾ ਤਬਲਾ ਆਇਆ। ਤਬਲਾ ਬਹੁਤਾ ਪੁਰਾਣਾ ਸਾਜ਼। ਇਹ ਕੀਰਤਨ ਦੇ ਵਿੱਚ ਮਤਲਬ ਅੱਜ ਕੱਲ੍ਹ ਜੋੜੀ ਚੱਲ ਰਹੀ ਹੈ ਕਿ ਤਬਲਾ ਚੱਲ ਰਿਹਾ? ਇਸ ਵੇਲੇ ਤਬਲਾ, ਤਬਲਾ ਚੱਲ, ਵਾਜਾ ਤੇ ਤਬਲਾ, ਜਿਹੜੇ ਦੋਨੇ ਹੀ ਜਿਹੜੇ ਆਪਾਂ 1900 ਦਾ ਕੰਟਰੀਬਿਊਸ਼ਨ 1900 ਸਾਡੇ ਕੋਲ ਆਏ। ਹੋਣਾ ਕੀ ਚਾਹੀਦਾ ਤਬਲੇ ਦੀ ਬਜਾਏ, ਕੀ ਹੋਣਾ ਚਾਹੀਦਾ? ਦੇਖੋ ਜੀ, ਹੋਣੀ ਤੇ ਰੂਹ ਚਾਹੀਦੀ। ਵੈਸੇ ਮੈਂ ਸੰਗੀਤ ਦੀ ਗੱਲ ਨਹੀਂ ਕੱਲੀ, ਜ਼ਰੂਰ ਵੀ ਰਬਾਬ, ਸਰੰਦਾ, ਸਰੰਗੀ, ਤਾਊਸ, ਜੋੜੀ, ਮਰਦੰਗ ਤੇ ਦਿਲਰੁਬਾ ਵਰਗੇ ਸਾਜ਼ ਵੱਜਣੇ ਚਾਹੀਦੇ, ਪਰ ਜਿਹੜਾ ਕੀਰਤਨ ਹੈ ਨਾ, ਅਸੀਂ ਇੱਕ ਜਿਹੜਾ ਮੂਲ ਜਿਹੜਾ ਪ੍ਰੋਬਲਮ ਜਿੱਥੇ ਆ ਰਹੀ ਹੈ ਸਰ, ਉਹ ਇਹ ਆ ਰਹੀ ਹੈ ਕਿ ਆਸਾ ਦਾ ਸ਼ਬਦ ਨਾ ਤੇ ਆਸਾ ਵਿੱਚ ਗਾਇਆ ਜਾ ਰਿਹਾ। ਅੱਛਾ ਜੀ, ਤੇ ਨਾ ਹੀ ਸੁਣਿਆ ਜਾ ਰਿਹਾ, ਨਾ ਹੀ ਉਹਦੀ ਰਿਕਾਰਡਿੰਗ ਹੋ ਰਹੀ ਹੈ, ਨਾ ਹੀ ਉਹਦਾ ਪ੍ਰਚਾਰ ਹੋ ਰਿਹਾ। ਅਸੀਂ ਉਹਨੂੰ ਹਊਆ ਜਿਹਾ ਬਣਾਇਆ ਕਿ ਵੀ ਰਾਗਾਂ ਵਿੱਚ ਤੇ ਪਤਾ ਨਹੀਂ ਕਿੰਨਾ ਖਤਰਨਾਕ ਜਿਹਾ ਗਾਣਾ ਹੋਏਗਾ। ਇੱਦਾਂ ਦੀ ਕੋਈ ਗੱਲ ਨਹੀਂ, ਲੋਕਾਂ ਲਈ ਸੌਖਾ ਕੀਤਾ ਸੀ ਸਤਿਗੁਰੂ ਨੇ। ਅੱਛਾ, ਹੁਣ ਹੈਰਾਨੀ ਵਾਲੀ ਗੱਲ ਇਹ ਹੈ ਜੀ ਕਿ ਹਰ ਰੋਜ਼ ਆਪਾਂ ਆਸਾ ਕੀ ਵਾਰ ਦਾ ਕੀਰਤਨ ਸੁਣਦੇ ਹਾਂ, ਹਰ ਰੋਜ਼ ਦਰਬਾਰ ਸਾਹਿਬ ਤੋਂ ਵੀ ਤੇ ਗੁਰਦੁਆਰਿਆਂ ਦੇ ਵਿੱਚ ਵੀ ਦੀਵਾਨ ਚੱਲਦਾ ਹਰ ਰੋਜ਼। ਠੀਕ ਹੈ, ਹਜ਼ਾਰਾਂ ਦੀ, 5000 ਤੋਂ ਜ਼ਿਆਦਾ ਰਿਕਾਰਡਿੰਗਸ ਤੁਹਾਨੂੰ ਸ਼ੋਪਸ ਤੋਂ ਮਿਲ ਜਾਣਗੀਆਂ। ਇੱਕ ਵੀ ਰਿਕਾਰਡਿੰਗ ਜਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਲਿਖਿਆ। ਅੱਛਾ, ਸਾਨੂੰ ਉਹਨਾਂ ਮਾਰਕੀਟ ਦੀਆਂ ਰਿਕਾਰਡਿੰਗਸ ਚੋਂ ਨਹੀਂ ਮਿਲਦੀ ਇੱਕ ਵੀ। ਉੱਥੇ ਲਿਖਿਆ ਟੁੰਡੇ ਅਸਰਾਜ ਕੀ ਤੂੰ ਨਹੀਂ, ਸਾਨੂੰ ਹੀਰ ਚੇਤੇ, ਸਾਨੂੰ ਮਿਰਜ਼ਾ ਸਾਹਿਬਾਂ ਚੇਤੇ, ਸਾਨੂੰ ਸੱਸੀ ਪੁੰਨੀ ਚੇਤੇ। ਮੈਂ ਨਹੀਂ ਕਹਿੰਦਾ ਭੁੱਲ ਜਾਓ, ਉਹ ਵੀ ਸਾਡਾ ਵਿਰਸਾ ਹੈ, ਪਰ ਜੋ ਜੇ ਉਹ ਸਭ ਕੁਛ ਚੇਤੇ ਰੱਖਿਆ, ਫਿਰ ਅਸੀਂ ਟੁੰਡੇ ਅਸਰਾਜ ਕੀ ਤੂੰ ਨਹੀਂ ਕਿਵੇਂ ਭੁੱਲ ਗਏ? ਫਿਰ ਅਸੀਂ ਭੈਰ ਵੀ ਗਾ ਲੈਂਦੇ ਹਾਂ, ਫਿਰ ਅਸੀਂ ਹੋਰ ਰਾਗ ਗਾ ਲੈਂਦੇ, ਫਿਰ ਸਾਨੂੰ ਆਸਾ ਗਾਉਂਦੇ ਹਾਂ, ਸੰਗ ਕਿਉਂ ਨਹੀਂ? ਕਿਉਂਕਿ ਆਸਾ ਸਤਿਗੁਰਾਂ ਦਾ ਹੁਕਮ ਹੈ, ਉਹ ਬਾਣੀ ਦਾ ਹਿੱਸਾ, ਤੇ ਬਾਣੀ ਨੂੰ ਉਹਦੇ ਉਸ ਹਿੱਸੇ ਚੋਂ ਪਰਾਂ ਕਰਕੇ ਗੁਰੂ ਨਾਲ ਸ਼ਰੀਕਾ ਵਖਰੇਵਾਂ ਕਰਨ ਦਾ, ਫਿਰ ਰਿਜ਼ਲਟ ਵੀ ਤੇ ਉਦਾਂ ਦੇ ਨਿਕਲਣਾ। ਜਦ ਕੰਮ ਹੀ ਅੱਧਾ ਕੀਤਾ ਤੇ ਫਿਰ ਨਤੀਜਾ ਜਿਹੜਾ ਉਹ 100 ਮਾਰਕਸ ਤੇ ਮਿਲਣੇ।
ਤੇ ਤੁਸੀਂ ਪਰ ਇਹ ਆਸਾ ਦੀ ਵਾਰ ਨੂੰ ਲਿਆ ਰਹੇ ਹੋ ਫਿਰ ਉਸ ਸਰੂਪ ਚ? ਅਸੀਂ ਰਿਕਾਰਡ ਕਰਕੇ ਲਾਂਚ ਕਰ ਦਿੱਤੀ ਸੀ ਕਿਉਂਕਿ ਸਾਡਾ ਕੋਈ ਕਮਰਸ਼ੀਅਲ ਗਰੁੱਪ ਨਹੀਂ ਤੇ ਨਾ ਹੀ ਅਸੀਂ ਇਹ ਫੰਡ ਰੇਜ਼ ਲਈ ਜਿਹੜਾ ਇਹੋ ਜਿਹਾ ਪ੍ਰੋਗਰਾਮ ਖਰੀਦਾ। ਤੁਸੀਂ ਆਈਟਿਊਨ ਤੋਂ ਡਾਊਨਲੋਡ ਕਰ ਸਕਦੇ ਵਾਰ ਆਸਾ, ਦੋ ਸੀਡੀਜ਼ ਹੈ ਟੁੰਡੇ ਇਸ ਰਾਜੇ ਕੀ ਧੁਨੀ ਚ, ਤੇ ਤੁਸੀਂ ਆਪੇ ਸੁਣ ਲਿਓ ਵੀ ਰੂਹ ਨੂੰ ਕਿੱਦਾਂ ਉਹ ਫਰਕ ਜਿਹੜਾ ਹੈ ਨਾ ਉਹ ਮੈਂ ਸਮਝਾ ਨਹੀਂ ਸਕਦਾ ਬੋਲ ਕੇ ਕਿਉਂਕਿ ਗੁੜ ਖਾਣੇ ਵਾਲੀ ਚੀਜ਼ ਹੈ, ਸਮਝਾਉਣੇ ਵਾਲੀ ਚੀਜ਼। ਅੱਛਾ, ਇਹ ਤੁਸੀਂ ਤਾਂ ਜਨਰੇਸ਼ਨਸ ਨੂੰ ਦੇਖਿਆ ਵੀ ਜਿਵੇਂ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ, ਤੁਹਾਡੇ ਇੰਗਲੈਂਡ ਦੇ ਵਿੱਚ, ਇੱਥੇ ਕੈਨੇਡਾ, ਅਮਰੀਕਾ ਦੇ ਵਿੱਚ ਆ ਕੇ ਹੁਣ ਤਾਂ ਤੀਸਰੀ ਜਨਰੇਸ਼ਨ ਹੈ ਜਿਹੜੀ ਪੰਜਾਬੀਆਂ ਦੀ, ਸਿੱਖਾਂ ਦੀ ਇੱਥੇ ਹਾਂਜੀ ਚੱਲ ਰਹੀ ਆ। ਥੋੜ੍ਹਾ ਜਿਹਾ ਦੱਸਣਾ ਚਾਹੋਗੇ ਵੀ ਇਹ ਨੌਜਵਾਨ ਪੀੜ੍ਹੀ ਦੇ ਵਿੱਚ ਤੰਤੀ ਰਾਗਾਂ ਦੇ ਨਾਲ ਕੀਰਤਨ ਸਿੱਖਣ ਦੀ ਉਤਸ਼ਾਹਤ ਚਾਹਤ ਕਿੰਨੀ ਕੁ ਹੈ? ਇਸ ਵੇਵ ਮੇਰੇ ਖਿਆਲ 'ਚ ਹੁਣ ਜਿਹੜੇ ਬੱਚੇ ਸਾਡੇ ਜਿਹੜੇ ਅਵੇਅਰ ਹੈ ਕਿਉਂਕਿ ਉਹ ਗੂਗਲ ਗੁਰੂ ਨੇ ਬਹੁਤ ਮੈਰੀਕਲ ਕੀਤਾ ਜੀ, ਜਿਹੜਾ ਇੰਟਰਨੈਟ ਨੇ ਸਾਨੂੰ ਵਰਲਡ ਨੂੰ ਬਹੁਤ ਛੋਟੀ ਜਿਹੀ ਜਗ੍ਹਾ ਬਣਾ ਦਿੱਤਾ। ਅਤੇ ਦੂਸਰੀ ਗੱਲ ਜਿਹੜਾ ਵੈਸਟਰਨ ਕਮਿਊਨਿਟੀ ਦਾ ਪ੍ਰੈਸ਼ਰ, ਹੁਣ ਮੇਰੇ ਕੋਲ 3000 ਸਟੂਡੈਂਟ ਆਪਣੇ ਸਕੂਲ ਦਾ, ਉਹਦੇ 'ਚੋਂ 168 ਸਟੂਡੈਂਟ ਜਿਹੜੇ ਪੰਜਾਬੀ ਮੂਲ ਦੇ, ਉਹ ਵੀ ਸਾਰੇ ਜੰਮੇ ਭਲੇ ਇੱਧਰਲੇ ਬਾਹਰੇ ਬਹੁਤੇ, ਇਹ ਰੇਸ਼ੋ ਤਾਂ ਬਹੁਤ ਫਰਕ ਹੈ। ਹੁਣ ਜਰਮਨ ਬੰਦਾ ਜਿਹੜਾ ਇੰਜੀਨੀਅਰ ਹੈ ਜਾਂ ਜੱਜ ਹੈ ਜਾਂ ਵਕੀਲ ਹੈ, ਉਹ ਗੁਰੂ ਨਾਨਕ ਦੀ ਰਬਾਬ 'ਚ ਕੀ ਇੰਟਰਸਟ ਰੱਖਣਾ ਚਾਹੀਦਾ ਉਹਨੂੰ? ਉਹ ਕਿਉਂ ਮਗਰ ਪਿਆ? ਇਹਨਾਂ ਚੀਜ਼ਾਂ ਨੂੰ ਜਦੋਂ ਦੇਖਦੇ ਆ, ਉਹਨਾਂ ਦੇ ਆਰਟੀਕਲਸ ਨੂੰ ਪੜ੍ਹਦੇ ਸਾਡੇ ਨਿਆਣੇ, ਤੇ ਫਿਰ ਉਹਨਾਂ ਨੂੰ ਮੈਨੂੰ ਬਹੁਤਾ ਸਮਝਾਉਣ ਦੀ ਲੋੜ ਨਹੀਂ ਪੈਂਦੀ। ਪਰ ਪ੍ਰੋਬਲਮ ਜਿਹੜੀ ਹੈ ਉਹ ਸਾਡੇ ਬਜ਼ੁਰਗਾਂ ਦੀਆਂ ਅਸੀਸਾਂ ਨਾਲ ਹੈ। ਬਜ਼ੁਰਗ ਹੁਣ ਥੋੜਾ ਜਿਹਾ ਬੁਰਾ ਮਨਾ ਜਾਂਦੇ, ਕਹਿੰਦੇ ਵੀ 70 ਸਾਲ ਅਸੀਂ ਚਾਖੀ ਮਾਰੀ ਸੁਰਿੰਦਰ ਸਿੰਘ, ਅਸੀਂ ਜੋ ਸੁਣਦੇ ਰਹੇ ਉਹ ਕੀਰਤਨ ਨਹੀਂ। ਸੋ ਇਹ ਜਿਹੜੀ ਇਨਸਿਕਿਉਰਿਟੀ ਹੈ ਉਹ ਇਸ ਖਾਈ ਨੂੰ ਥੋੜਾ ਜਿਹਾ ਵਧਾ ਰਹੀ ਹੈ। ਪਰ ਮੇਰੇ ਖਿਆਲ 'ਚ ਵੀ ਮੈਨੂੰ ਮੇਰੇ ਜਿਹੜੇ ਬਜ਼ੁਰਗ ਹੈ ਵੱਡੇ, ਜਿਹੜੀ ਮੇਰੀ ਪੀੜ੍ਹੀ ਹੈ, ਅਸੀਂ ਇਹਨੂੰ ਥੋੜਾ ਜਿਹਾ ਅਨਬਾਇਸ ਹੋ ਕੇ ਦੇਖਾਂਗੇ, ਅਸੀਂ ਇਹਨੂੰ ਪੋਲੀਟੀਕਲੀ ਸੋਸ਼ਲੀ ਨਾ ਦੇਖੀਏ, ਆਪਾਂ ਇਹਨੂੰ ਗੁਰੂ ਦਾ ਹੁਕਮ। ਅੱਛਾ, ਕਿਸੇ ਤਰ੍ਹਾਂ ਫਿਰ ਸਿੱਖ ਜਿਹੜੇ ਸਾਡੇ ਬਜ਼ੁਰਗ ਨੇ ਖਾਸ ਤੌਰ 'ਤੇ ਹਾਂਜੀ, ਰੋਜ਼ਾਨਾ ਗੁਰਦੁਆਰਿਆਂ 'ਚ ਉਹਨਾਂ ਦਾ ਜ਼ਿਆਦਾ ਆਉਣਾ ਜਾਣਾ ਰਹਿੰਦਾ, ਵੀ ਉੱਥੇ ਜਿਹੜਾ ਹਰਮੋਨੀਅਮ ਦੇ ਨਾਲ ਜਥੇ ਕੀਰਤਨ ਕਰਦੇ ਨੇ ਉਹਨੂੰ ਫਿਰ ਕੀਰਤਨ ਨਾ ਸਮਝਿਆ ਜਾਵੇ? ਨਹੀਂ ਸਰ, ਇੱਦਾਂ ਬਿਲਕੁਲ ਨਹੀਂ, ਵੈਸੇ ਹੁੰਦਾ ਐਵੇਂ ਹੀ ਹੈ ਜੋਲ ਸਾਹਿਬ ਵੀ ਮੇਰੀ ਗੱਲ ਨੂੰ ਹੈ ਨਾ ਇੱਦਾਂ ਹੀ ਲੈ ਲਿਆ ਜਾਂਦਾ। ਬਿਲਕੁਲ ਨਹੀਂ, ਮੈਂ ਕਿਸੇ ਸਾਜ਼ ਦਾ, ਮੈਂ ਕਿਸੇ ਸ਼ੈਲੀ ਦਾ ਵਿਰੋਧ ਨਹੀਂ ਕਰ ਰਿਹਾ। ਠੀਕ ਹੈ, ਤਾਂ ਕਿ ਸਰੋਤੇ ਦਰਸ਼ਕ ਸਾਡੇ ਹੋਸਟਾਈਲ ਨਾ ਹੋ ਜਾਣ। ਹਾਂਜੀ, ਤੁਹਾਡੀ ਗੱਲ, ਪਰ ਮੈਂ ਇੰਨਾ ਜ਼ਰੂਰ ਕਹਿ ਰਿਹਾ ਕੀਰਤਨ ਤੇ ਉਹੀ ਹੈ। ਅੱਛਾ ਜੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਕੀਰਤਨ ਤੇ ਉਹੀ ਹੈ ਜਿਹੜਾ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਅਨੁਸਾਰ ਗਾਉਂਦਾ ਹੈ ਤੇ ਸੁਣਦਾ ਹੈ ਤੇ ਬਾਣੀ ਦਾ ਸ਼ੁੱਧ ਉਚਾਰਨ ਉਦਾਂ ਹੀ ਕਰਦਾ, ਕੀਰਤਨ ਤੇ ਉਹ ਹੈ। ਬਾਕੀ ਜੋ ਹੈਗਾ ਉਹਨੂੰ ਜੋ ਤੁਸੀਂ ਲੇਬਲ ਦੇਣਾ ਤਾਂ ਆਪਣੀ ਸ਼ਰਧਾ ਮੁਤਾਬਕ ਦੇ ਦਿਓ, ਪਰ ਰਿਐਲਿਟੀ ਜਿਹੜੀ ਹੈ, ਹੁਣ ਜਿਹੜਾ ਸੂਰਜ ਚੜਿਆ, ਮੈਂ ਇੱਦਾਂ ਥੋੜ੍ਹੀ ਕਹਿ ਸਕਦਾ ਵੀ ਇਹ ਮੰਗਲ ਗ੍ਰਹਿ ਚਮਕ ਰਿਹਾ, ਜਿੱਦਾਂ 2-4 ਨੂੰ ਤੇ ਕਮਲਾ ਬਣਾ ਸਕਦੇ ਹਾਂ। ਠੀਕ ਹੈ, ਪਰ ਸਾਰੀ ਦੁਨੀਆ ਜਿਹੜੀ ਉਹ ਅਗਿਆਨੀ ਨਹੀਂ ਹੈ। ਜਦੋਂ ਸੂਰਜ ਜਦੋਂ ਦੀਵਾ ਲੋ ਕਰਦਾ ਹੈ ਨਾ, ਉਦੋਂ ਅੰਧਕਾਰ ਖੁਦ ਬਖੁਦ ਦੂਰ ਹੋ ਜਾਂਦਾ। ਠੀਕ ਹੈ, ਜਦੋਂ ਤੁਸੀਂ ਇੱਕ ਵਾਰ ਅਸਲ ਦੇ ਵਿੱਚ ਜਿਹੜਾ ਕੀਰਤਨ ਜਿਹੜਾ ਹੈ ਜਦੋਂ ਤੁਸੀਂ ਸੁਣ ਲਓਗੇ, ਉਹ ਆਪੇ ਆਪਣਾ ਅੰਦਰ ਤੁਹਾਡੇ ਘਰ ਬਣਾ ਲਏਗਾ, ਕਿਉਂਕਿ ਰੂਹ ਤੁਹਾਡੇ ਮਨ ਨਾਲ ਬੋਲਦੀ ਹੈ। ਉਹ ਮਿੱਤਰਤਾ ਹੋਣੀ ਤੇ ਲਾਜ਼ਮੀ ਹੈ। ਗੁਰੂ ਨਾਨਕ ਦੀ ਆਵਾਜ਼ ਦੇ ਵਿੱਚ ਕੌਡੇ ਰਾਕਸ਼ਸ ਕੋਲ 1 ਸੈਕਿੰਡ ਨਹੀਂ ਲੱਗਿਆ, ਮਲਕ ਭਾਗੋ ਨੂੰ 2 ਮਿੰਟ ਨਹੀਂ ਲੱਗੇ, ਭੂਮੀ ਵਰਗੇ ਚੋਰ 1 ਸੈਕਿੰਡ 'ਚ ਸੁਧਰ ਗਏ। ਉਹ ਕੋਈ ਕਰਾਮਾਤ ਨਹੀਂ ਹੈ, ਉਹ ਲੌਜੀਕਲੀ ਉਹ ਜਿਹੜੀ ਸਾਇੰਸ ਗੁਰੂ ਬਾਬਾ ਜੀ ਯੂਜ਼ ਕਰਦੇ, ਉਸ ਰਿਐਲਿਟੀ ਨੂੰ ਆਪਾਂ ਇੱਥੇ ਲਾਗੂ ਕਰ ਸਕਦੇ ਹਾਂ। ਕਿੰਨੀ ਕੁ ਗਿਣਤੀ 'ਚ ਤੁਹਾਡੇ ਕੋਲੋਂ ਵਿਦਿਆਰਥੀ ਜਿਹੜੇ ਆ ਸਿੱਖ ਰਹੇ ਆ ਕੀਰਤਨ? ਅਸੀਂ ਜਿੱਦਾਂ ਕੰਟਰੋਲ ਪ੍ਰੋਗਰਾਮ ਹੈ, ਇੱਕ ਵਨ ਟਾਈਮ ਅਸੀਂ 600 ਤੋਂ ਉੱਪਰ ਨਹੀਂ ਜਾਣ ਦੇਈਦਾ, ਪਰ ਅਬਾਊਟ 300 ਪੀਪਲ ਐਕਟਿਵਲੀ ਜਿਹੜੇ ਸਾਡੇ ਨਾਲ ਐਟ ਦ ਮੋਮੈਂਟ ਜੁੜੇ ਹੋਏ, 3000 ਪੀਪਲ ਰਸ਼ੀਆ ਤੋਂ ਲੈ ਕੇ ਲੋਸ ਏਂਜਲਿਸ ਤੱਕ, ਮਤਲਬ ਹੋਰ ਕਮਿਊਨਿਟੀਜ਼ ਦੇ ਵੀ ਹੈ। ਹਾਂਜੀ ਹਾਂਜੀ, ਮੈਂ ਤਾਂ ਉਹ ਜਿਹੜੇ 168 ਪੰਜਾਬੀ ਹੈ, ਬਾਕੀ ਸਾਰੇ ਗੋਰੇ। ਅੱਛਾ, 168 ਪੰਜਾਬੀ ਹੈ ਤੇ 3000 ਦੱਸਿਆ, 3000 ਚੋਂ ਬਾਕੀ ਹੁਣ ਤੁਸੀਂ ਆਪੇ ਹਿਸਾਬ ਕਿਤਾਬ ਕਰ ਲਓ। ਕੀ ਗੱਲ, ਇਹ ਮਹਿੰਗਾ ਤਾਂ ਨਹੀਂ ਕਿਤੇ ਕੀਰਤਨ? ਇਹ ਮਹਿੰਗੇ, ਇਹ ਫਰਜ਼ਾਂ ਦੀ ਗੱਲ ਵੀ ਨਹੀਂ, ਇਹ ਹੱਕਾਂ ਦੀ ਵੀ ਗੱਲ ਨਹੀਂ, ਮੇਰੇ ਖਿਆਲ 'ਚ ਇਹ ਪਿਆਸ ਦੀ ਗੱਲ ਹੈ। ਆਪਣੇ ਨਿਆਣੇ ਜਿਹੜੇ ਪੈਦਾ ਹੋਏ ਉਹਨਾਂ ਦੇ ਮੂੰਹ 'ਚ ਗੋਲਡਨ ਸਪੂਨ ਹੈ, ਧੀ ਸਾਡੀ ਮੰਗਦੀ ਹੈ ਕੁਛ, ਆਪਾਂ ਮੂਹਰੇ ਰੱਖ ਦਈਦਾ, ਮੁੰਡਾ ਮੰਗਦਾ ਮੂਹਰੇ ਰੱਖ ਦਿੰਦਾ, ਅਸੀਂ ਮੋਹ ਜਾਲ 'ਚ ਫੜਾ ਕੇ ਉਹਨਾਂ ਨੂੰ ਫਸਾ ਕੇ ਰੱਖਿਆ। ਤੇ ਗੋਰਿਆਂ ਦਾ ਜਿਹੜਾ ਸਿਸਟਮ ਥੋੜਾ ਵੱਖਰਾ, ਉਹ ਲੌਜੀਕਲੀ ਆਪਣੇ ਬੱਚਿਆਂ ਨੂੰ ਪਾਲਦੇ ਵੀ ਉੱਦਾਂ, ਉਹਨਾਂ ਦੀ ਪਰਵਰਿਸ਼ ਵੀ ਉੱਦਾਂ ਹੁੰਦੀ, ਤੇ ਉਹਨਾਂ ਦਾ ਸੋਚਣ ਦਾ ਜਿਹੜਾ ਤਰੀਕਾ। ਹੁਣ ਦੇਖੋ ਯੋਗਾ ਜਿਹੜਾ, ਤੁਸੀਂ ਬੁੱਧਿਜ਼ਮ ਤੇ ਯੋਗਾ ਨੂੰ ਲੈ ਲਓ, ਦੁਨੀਆ ਦੀ ਬਿਲੀਅਨਰ ਜਿਹੜੀ ਇੰਡਸਟਰੀ ਹੈਗੀ ਹੈ, ਉਹ ਦੋਨੋਂ ਸੈਕਟਰਸ ਦੇ ਵਿੱਚ ਘੁੰਮਦੀ ਹੈ, ਤੇ ਉਹ ਹੈਲਥ ਨੂੰ
ਤੇ ਅਵੇਅਰਨੈਸ ਨੂੰ ਬਹੁਤ ਤਰਜੀਹ ਦਿੰਦੇ। ਇਸ ਕਰਕੇ ਸਾਡੇ ਸਕੂਲ 'ਚ ਜ਼ਿਆਦਾ ਗਿਣਤੀ ਜਿਹੜੀ ਹੈ ਉਹ ਉਹਨਾਂ ਲੋਕਾਂ ਦੀ ਹੈ ਜਿਹਨਾਂ ਨੂੰ ਡਾਕਟਰਾਂ ਨੇ ਨਾ ਕਰਦੀ ਸੀ ਵੀ 4-5 ਮਹੀਨੇ ਹੈ ਕੋਈ ਨਹੀਂ। ਅੱਛਾ ਜੀ। ਅਤੇ ਦੇਰ ਇਜ਼ ਨੋ ਮੇਰੀਕਲ ਵੀ ਤੁਸੀਂ ਆਹ ਪਾਠ ਕਰ ਲਓ ਆਹ ਸ਼ਬਦ ਕਰ ਲਓ ਵੀ ਤੁਸੀਂ ਠੀਕ ਹੈ, ਇੱਦਾਂ ਦੀ ਗੱਲ ਨਹੀਂ। ਇਹਨੂੰ ਉਸ ਹਿਸਾਬ ਨਾਲ ਨਾ ਲੈ ਲਿਆ ਜੇ। ਗੱਲ ਇੱਦਾਂ ਸਤਿਗੁਰੂ ਨੇ ਕਿਹਾ ਸੀ ਸੁਣੀ ਹੈ ਦੁੱਖ ਪਾਪ ਕਾ ਨਾਸ, ਤੇ ਗੱਲ ਕੁਸ਼ਚਨ ਇਹ ਹੋਇਆ ਕੀ ਸੁਣਾ ਬਾਬਾ ਜੀ, ਕੀ ਸੁਣਾ, ਉਹ ਕਿਹੋ ਜਿਹਾ ਸੰਗੀਤ ਹੈ, ਕਿਹੋ ਜਿਹਾ ਕੀਰਤਨ ਹੈ, ਕਿਹੜੀ ਬਾਣੀ ਦੀ ਗੱਲ ਕਰ ਰਿਹਾ, ਮੈਂ ਕਿਵੇਂ ਸੁਣਾ ਉਹਨੂੰ। ਇਹਨੂੰ ਤਾਂ ਸਿੱਖਣਾ ਹੀ ਪੈਗਾ ਨਾ ਜੀ। ਠੀਕ ਹੈ ਜੀ। ਹਾਂਜੀ। ਸੋ ਜਦੋਂ ਅਸੀਂ ਉਹਨਾਂ ਨਾਲ ਸ਼ੇਅਰ ਕਰੀਦਾ ਰਿਜ਼ਲਟ ਨਿਕਲਦਾ ਹੈ ਤੇ ਖੁਦ ਬਖੁਦ ਫਿਰ ਗਿਣਤੀ 1 ਤੋਂ 2 ਤੋਂ 200 ਆਪਣੇ ਆਪ ਵੀ ਹੋਈ ਜਾ ਰਹੀ। ਹੁਣ ਦੇਖੋ ਵੀ ਆਮ ਵਿਅਕਤੀ ਤਾਂ ਇਹ ਸੋਚਦਾ ਵੀ ਜਿਹੜਾ ਕੀਰਤਨ ਆ ਜੀ ਇਹ ਹੋ ਰਿਹਾ ਹੋਊਗਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ ਕੀਰਤਨ ਸਰਵਣ ਕਰਨ ਜਾਂ ਹੋਰ ਪ੍ਰੋਗਰਾਮਾਂ ਦੇ ਵਿੱਚ ਕੀਰਤਨ ਦਰਬਾਰਾਂ 'ਚ ਕੀਰਤਨ ਹੋ ਰਿਹਾ ਹੋਊਗਾ ਜਾਂ ਘਰਾਂ ਦੇ ਵਿੱਚ ਕੋਈ ਲੋਕ ਪ੍ਰੋਗਰਾਮ ਕਰਵਾਉਂਦੇ ਆ ਉਦੋਂ ਕੀਰਤਨ ਹੋ ਰਿਹਾ ਹੋਊਗਾ, ਪਰ ਜਿਹੜੇ ਹਜ਼ਾਰਾਂ ਦੀ ਤਾਦਾਦ ਵਿੱਚ ਦੂਸਰੀ ਕਮਿਊਨਿਟੀਜ਼ ਦੇ ਲੋਕ ਤੁਹਾਡੇ ਕੋਲੋਂ ਕੀਰਤਨ ਸਿੱਖ ਰਹੇ ਆ, ਉਹ ਕਿੱਥੇ ਕੀਰਤਨ ਕਰਦੇ ਜੀ? ਉਹ ਕੀਰਤਨ ਕੀਰਤਨ ਤੇ ਰੂਹ ਹੈ ਜੀ। ਅੱਛਾ। ਕੀਰਤਨ ਉਹਨਾਂ ਦਾ ਕੋਈ ਵੱਖਰਾ ਸੰਸਾਰ ਹੈ ਜਾਂ ਉਹ ਕਿਤੇ ਗੁਰਦੁਆਰਾ ਸਾਹਿਬ ਜਾਂਦੇ ਆ? ਨਹੀਂ, ਗੁਰਦੁਆਰਾ ਸਾਹਿਬ ਵੀ ਜਾਂਦੇ, ਜਦੋਂ ਓਪਰਚੁਨਿਟੀ ਮਿਲਦੀ ਹੈ ਗੁਰਦੁਆਰਾ ਸਾਹਿਬ ਵੀ ਜਾਂਦੇ, ਪਰ ਉਹ ਆਪਣੀ ਗੈਦਰੇਸ਼ਨ ਵੀ ਹੁੰਦੀ ਹੈ। ਪਰ ਕੀਰਤਨ ਜਿਹੜਾ ਉਹ ਸਵੇਰੇ ਜਦੋਂ ਉੱਠ ਕੇ ਸਾਧਦੇ ਨੇ ਆਪਣੇ ਆਪ ਨੂੰ ਆਪਣੀ ਸੁਰਤ ਨੂੰ। ਅੱਛਾ ਜੀ। ਮਤਲਬ ਸਿੱਖੀ ਸਰੂਪ 'ਚ ਨੇ? ਨਾ, ਮੁਸਲਮਾਨ ਵੀ ਹੈ, ਤੁਰਕ ਵੀ ਨੇ, ਜੂਸ ਵੀ ਨੇ, ਤੇ ਹਿੰਦੂਜ਼ ਵੀ ਜਿਹੜੇ ਜਿਹੜੇ ਕੋਈ ਜਿਹੜੇ ਕਨਵਰਟ ਹੋਏ ਹੋਏ ਨੇ। ਇਹ ਧਰਮਾਂ ਦੀ ਮਿਊਜ਼ਿਕ ਦਾ ਕੋਈ ਧਰਮ ਨਹੀਂ ਹੈ। ਮਤਲਬ ਤੁਸੀਂ ਕੀਰਤਨ ਕਰਨਾ ਸਿਖਾਉਂਦੇ ਹੋ ਕਿ ਤੰਤੀ ਸਾਜ਼ ਵਜਾਉਣਾ ਸਿਖਾਉਂਦੇ ਹੋ? ਕੀਰਤਨ ਪ੍ਰਾਈਮ ਜਿਹੜਾ ਕੰਮ ਹੈਗਾ ਕਿ ਜਿਹੜਾ ਗੁਰੂ ਬਾਬੇ ਨੇ ਜੇ ਸੂਹੀ ਗਾਉਣ ਲਈ ਕਿਹਾ ਹੈ ਤਾਂ ਕਾਹਤੋਂ ਕਿਹਾ ਹੈ, ਤੇ ਸੂਹੀ ਦੇ ਵਿੱਚ ਮਨ ਤੱਕ ਮੈਸੇਜ ਲੈ ਕੇ ਕਿਵੇਂ ਜਾਣਾ, ਆਤਮਾ ਤੇ ਮਨ ਦਾ ਵਿਆਹ ਕਿੱਦਾਂ ਕਰਨਾ ਹੈ। ਓਕੇ। ਹਾਂਜੀ। ਉਹ ਫਿਰ ਉਹਨਾਂ ਨੂੰ ਸਮਝਾਇਆ ਜਾਂਦਾ, ਉਹ ਜਦੋਂ ਗੰਢਾਂ ਖੁੱਲਦੀਆਂ ਆਪਣੇ ਆਪ ਹੀ ਸਾਰਾ ਕੁਝ ਸੋਲਵ ਹੋ ਜਾਂਦਾ, ਜਿਹਦੇ ਅੰਦਰ ਹੀ ਨਹੀਂ ਦੁੱਖ ਰਿਹਾ। ਹਾਂਜੀ। ਜਿਹਦੇ ਹੌਕੇ ਲਈ ਅੰਦਰ ਪੇਨ ਹੀ ਨਹੀਂ ਰਹੀ, ਉਹ ਹੌਕਾ ਕਿੱਥੋਂ ਲਏਗਾ ਜੀ? ਠੀਕ ਹੈ। ਹਾਂਜੀ। ਸੋ ਇਟ ਵਾਸ ਸਿੰਪਲ, ਇਟ ਇਜ਼ ਸਿੰਪਲ। ਅਸੀਂ ਜਿੱਦਾਂ ਮੈਂ ਪਹਿਲਾਂ ਕਿਹਾ, ਅਸੀਂ ਥੋੜ੍ਹਾ ਮੁਸ਼ਕਲ ਕਰਦੇ। ਵੈਸੇ ਧਰਮਾਂ ਦਾ ਇਸ਼ੂ ਬੜਾ ਹੁੰਦਾ, ਸੈਂਸਿਟਿਵ ਕਿਹਾ ਜਾਂਦਾ। ਹਾਂਜੀ। ਪਰ ਦੂਸਰੇ ਪਾਸੇ ਆ ਜਿਹੜਾ ਤੁਸੀਂ ਕਿਹਾ ਜੀ ਵੀ ਮੁਸਲਿਮ ਵੀ ਤੁਹਾਡੇ ਕੋਲੋਂ ਤੰਤੀ ਸਾਜ਼ਾਂ 'ਤੇ ਕੀਰਤਨ ਕਰਨਾ ਸਿੱਖ ਰਹੇ ਆ, ਪਰ ਇਹ ਮੁਸਲਮਾਨ ਥੋੜ੍ਹੇ ਜਿਹੇ ਧਰਮ ਦੇ ਵਿੱਚ ਕਾਫ਼ੀ ਉਹਨਾਂ ਦਾ ਸਖਤ ਹੁੰਦਾ। ਹਾਂਜੀ। ਮੇਰੇ ਕੋਲ ਪੈਲਸਟਾਈਨ ਦੇ 3 ਸਟੂਡੈਂਟ ਪੈਲਸਟਾਈਨ ਦਾ। ਅੱਛਾ ਜੀ। ਅਤੇ ਕਿਉਂਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਉਸ ਆਪਣੇ ਮਿੱਤਰ ਨਾਲ ਭਾਈ ਮਰਦਾਨੇ ਨਾਲ ਕੋਈ ਵਿਤਕਰਾ ਨਹੀਂ ਕੀਤਾ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ। ਉਹਨਾਂ ਗਨੀ ਖਾਨ ਤੇ ਨਬੀ ਖਾਨ ਨੂੰ ਆਪਣੇ ਪੁੱਤ ਕਹਿ ਕੇ ਸਾਨੂੰ ਹੁਕਮ ਚਿੱਠੀ ਲਿਖੀ ਸੀ ਖਾਲਸੇ ਨੂੰ, ਇਹ ਮੇਰੇ ਪੁੱਤ ਹੈ, ਜਿਵੇਂ ਅਜੀਤ ਤੇ ਜੁਝਾਰ ਨੂੰ ਤੁਸੀਂ ਸਤਿਕਾਰ ਬਖਸ਼ਦੇ ਹੀ, ਇਹ ਮੇਰੇ ਪੁੱਤਰ ਨੇ। ਸਤਿਗੁਰੂ ਨੇ ਭੀਖਣ ਸ਼ਾਹ ਨਾ ਪੀਰ ਬੁੱਧੂ ਸ਼ਾਹ ਨਾ ਕੋਈ ਵਿਤਕਰਾ ਨਹੀਂ ਕੀਤਾ, ਵਿਤਕਰੇ ਤੇ ਅਸੀਂ ਪਾਏ ਨੇ। ਹਾਂਜੀ। ਗੁਰੂ ਨੂੰ ਤੇ ਧਰਮ ਨਾਲ ਕੋਈ, ਉਹਨੂੰ ਤੇ ਧਰਮ ਹੀ ਚਾਹੀਦਾ ਹੈ, ਉਹਨੂੰ ਤੇ ਇਬਾਦਤ ਚਾਹੀਦੀ ਹੈ, ਉਹਨੂੰ ਤੇ ਪਿਆਰ ਵਾਲਾ ਜੁੜਿਆ ਬੰਦਾ ਚਾਹੀਦਾ, ਉਹ ਤੇ ਲੋਕਾਂ ਦੀ ਹੱਕਾਂ ਦੀ ਰਾਖੀ ਲਈ ਲੋਕਾਂ ਨੂੰ ਤਕੜੇ ਕਰਦਾ, ਉਹ ਲੋਕਾਂ 'ਚ ਵਿਤਕਰੇ ਥੋੜ੍ਹੀ ਪਾਉਂਦਾ। ਸੋ ਮੁਸਲਮਾਨ ਵੀ ਇਹਦੇ 'ਚ ਉਪਦੇਸ਼ ਚੋ ਵਰਣਾ ਕੋ ਸਾਂਝਾ ਜੀ। ਹਾਂਜੀ। ਇੱਥੇ ਜੋ ਵੀ ਆਵੇ ਰਾਜੀ ਜਾਵੇ। ਅੱਛਾ। ਜੋ ਆਵੇ ਸੋ ਰਾਜੀ ਜਾਵੇ। ਥੋੜ੍ਹਾ ਜਿਹਾ ਇਹ ਦੱਸੋ ਵੀ ਅੱਜ ਨਾ ਇਹ ਤੁਸੀਂ ਕਾਫ਼ੀ ਸਾਰੇ ਮਾਈਕਲ ਜੈਕਸਨ ਦੀ ਉਦਾਹਰਣ ਵੀ ਦਿੱਤੀ ਹੈ, ਹੋਰ ਕਈ ਸਾਰੇ ਗਾਇਕਾਂ ਦੀ, ਅੱਜ ਦੇ ਇਹ ਖਾਸ ਤੌਰ 'ਤੇ ਗਾਇਕਾਂ 'ਤੇ ਹਾਂਜੀ ਸੰਗੀਤ 'ਤੇ ਬੜਾ ਦੋਸ਼ ਲੱਗਦਾ ਵੀ ਜਿਹੜੇ ਸੁਸਾਇਟੀ ਦੇ ਵਿੱਚ ਭੈੜ ਆ ਰਹੇ ਆ, ਨੌਜਵਾਨ ਜਿਹੜੇ ਵਿਗੜ ਰਹੇ ਆ, ਕੁਰਾਏ ਪੈ ਰਹੇ ਆ, ਇਹਦੇ ਵਿੱਚ ਮਿਊਜ਼ਿਕ ਦਾ ਬੜਾ ਯੋਗਦਾਨ ਹੈ, ਜਿਸ ਤਰ੍ਹਾਂ ਦੀਆਂ ਵੀਡੀਓ ਵਗੈਰਾ ਬਣਾ ਬਣਾ ਕੇ ਦਿਖਾਉਂਦੇ ਆ। ਪਰ ਥੋੜ੍ਹਾ ਜਿਹਾ ਦੱਸੋਗੇ ਵੀ ਇਹ ਫਿਲਮੀ ਤਰਜ਼ਾਂ 'ਤੇ ਜਿਹੜਾ ਕੀਰਤਨ ਕਰਨ ਦਾ ਇੱਕ ਤਰੀਕੇ ਦਾ ਇਹ ਰਿਵਾਜ਼ ਜਿਹਾ ਪੈ ਗਿਆ ਪਿਛਲੇ ਕਾਫ਼ੀ ਲੰਬੇ ਸਮੇਂ ਤੋਂ, ਇਹ ਸਿੱਖਾਂ ਨੂੰ ਕਿੱਧਰ ਨੂੰ ਲੈ ਕੇ ਗਿਆ ਜੀ ਸਮਾਜ ਨੂੰ? ਦੇਖੋ ਸਾਰਿਆਂ ਨੂੰ, ਚਰਚ ਨੂੰ ਵੀ, ਮੁਸਲਮਾਨਾਂ ਨੂੰ ਵੀ, ਹਿੰਦੂਆਂ ਨੂੰ ਵੀ ਅਤੇ ਸਿੱਖਾਂ ਨੂੰ ਵੀ, ਸਾਰਿਆਂ ਨੂੰ ਸਾਨੂੰ ਭੁਗਤਣਾ ਪੈ ਰਿਹਾ। ਅੱਛਾ ਜੀ। ਮਿਊਜ਼ਿਕ ਜਿਹੜਾ ਹੈ ਨਾ, ਉਹ ਕਹਿੰਦੇ ਉਸਤਾਦ ਜੀ ਕਹਿੰਦੇ ਹੁੰਦੇ ਸਾਡੇ ਹੋਲੀ ਕਰ ਦਿੰਦਾ, ਜਾਂ ਤੇ ਤੁਹਾਡੀ ਸਾਈਕੀ ਨੂੰ ਚੱਕ ਕੇ ਤੁਹਾਨੂੰ ਹੋਲੀ ਕਰ ਦੇਗਾ, ਜਾਂ ਤੁਹਾਡੇ 'ਚ ਹੋਲ ਖੜੇ ਕਰ ਦੇਗਾ, ਜਾਂ ਸ਼ੇਕ ਕਰ ਦੇਗਾ ਤੁਹਾਡੀ ਤੁਹਾਡੀ ਬਿਰਤੀ ਦੇ ਵਿੱਚ। ਅਤੇ ਮਿਊਜ਼ਿਕ ਐਸਿਡ ਵਾਂਗੂ ਹੈ ਜੀ, ਜਾਂ ਤਾਂ ਸਫਾਈ ਕਰ ਦੇਗਾ ਸਾਰੀ ਚੀਜ਼ ਨੂੰ ਅੰਦਰੋਂ, ਨੁਕਸਾਨ ਨੂੰ ਕੱਢ ਦੇਗਾ, ਅਤੇ ਜੇ ਗਲਤ ਤਰੀਕੇ ਨਾਲ ਹੋ ਗਿਆ ਤੇ ਫਿਰ ਤੇ ਰੱਬ ਹੀ ਬਚਾਵੇ, ਫਿਰ ਤੇ ਇਹੀ ਕਹਿ ਸਕਦੇ ਨੁਕ। ਇਸੇ ਕਰਕੇ ਇਸਲਾਮ ਦੇ ਵਿੱਚ ਇਹਨੂੰ ਥੋੜ੍ਹਾ ਯੂਨੋ ਦਬਕੇ ਨਾਲ ਉਹ ਕਹਿੰਦੇ ਇਹਦੀ ਦੁਰਵਰਤੋਂ ਨਾ ਹੋਵੇ, ਇੱਦਾਂ ਨਹੀਂ ਮਨਾਈ ਨਹੀਂ, ਅਜ਼ਾਨ ਦੇ ਵਿੱਚ ਵੀ ਤੇ ਰਾਗ ਹੈ ਨਾ, ਮਨਾਈ ਨਹੀਂ, ਪਰ ਇਹਦੀ ਇਹ ਮਨ ਨੂੰ ਭਟਕਾ ਸਕਦਾ, ਤੇ ਸਤਿਗੁਰੂ ਕਹਿੰਦੇ ਮਨ ਨੂੰ ਭਟਕਾ ਸਕਦਾ ਤੇ ਮਨ ਨੂੰ ਲਾ ਵੀ ਸਕਦਾ। ਉਹ ਜਿਹੜੀ ਜੁਗਤ ਹੈ, ਜਦੋਂ ਉਹਦੇ ਤੋਂ ਪਰਾਂ ਹੋਵਾਂਗੇ, ਫਿਲਮੀ ਗਾਣਾ ਗਾਵਾਂਗੇ
ਤੇ ਉਹਦਾ ਅਸਰ ਉਹੀ ਹੋਏਗਾ ਮਨੋਰੰਜਨ ਸੋ ਦੋ ਅੱਖਰ ਨੇ ਇੰਟਰਟੇਨਮੈਂਟ ਤੇ ਐਂਟਰਟੇਨਮੈਂਟ ਇਹ ਹੁਣ ਤੁਹਾਡੀ ਮਰਜ਼ੀ ਹੈ ਕਿ 뮤직 ਨੂੰ ਤੁਸੀਂ ਅੰਦਰ ਨੂੰ ਲੈ ਕੇ ਜਾਣਾ ਹੈ ਕਿ ਬਾਹਰ ਨੂੰ ਠੀਕ ਹੈ ਜੀ ਅੱਛਾ ਲੇਕਿਨ ਕਿ ਥੋੜਾ ਜਿਹਾ ਇਹ ਹੈ ਜੀ ਵੀ ਜਦੋਂ ਆਪਾਂ ਗਾਉਣ ਵਾਲਿਆਂ ਨਾਲ ਜਿਨ੍ਹਾਂ ਤੇ ਦੋਸ਼ ਲੱਗਦਾ ਵੀ ਇਹ ਕਿਰਾਏ ਪਾ ਰਹੇ ਆ ਸੋਸਾਇਟੀ ਨੂੰ ਉਹ ਉਹਨਾਂ ਨਾਲ ਗੱਲ ਕਰਦੇ ਹੋ ਕਹਿੰਦੇ ਜੀ ਜੋ ਲੋਕ ਚਾਹੁੰਦੇ ਅਸੀਂ ਤਾਂ ਉਹੀ ਗਾਉਂਦੇ ਆ ਅੱਛਾ ਦੂਜੇ ਪਾਸੇ ਜਦੋਂ ਕੀਰਤਨੀਆਂ ਨਾਲ ਜਿਹੜੇ ਫਿਲਮੀ ਤਰਜ਼ਾਂ ਤੇ ਗਾਉਂਦੇ ਕਹੋ ਵੀ ਕੀਰਤਨ ਕਰਦੇ ਆ ਉਹਨਾਂ ਨਾਲ ਗੱਲ ਕਰੀਏ ਤੇ ਉਹ ਕਹਿੰਦੇ ਜੀ ਵੀ ਉਦਾਂ ਫਿਰ ਨਹੀਂ ਤੇ ਲੋਕ ਜੁੜਦੇ ਹੀ ਨਹੀਂ ਦੇਖੋ ਜੀ ਇਹੀ ਤੇ ਗੱਲ ਹੈ ਨਾ ਲੋਕਾਂ ਨੂੰ ਜੋੜਨਾ ਕਿ ਆਪਣੇ ਆਪ ਨੂੰ ਮਾਲਕ ਨਾਲ ਜੋੜਨਾ ਇਹ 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 ਨਿਰਣਾ ਤੇ ਸਾਨੂੰ ਖੁਦ ਨੂੰ ਕਰਨਾ ਹੈ ਨਾ ਪਰ ਜਦੋਂ ਤੁਸੀਂ ਕੀਰਤਨ ਕਰਦੇ ਹੋ ਸੰਗਤ ਬੈਠੀ ਹੈ ਸੰਗਤ ਨੂੰ ਵੀ ਤੁਸੀਂ ਜੋੜਨਾ ਹੀ ਆ ਦੇਖੋ ਅਸੀਂ ਸੰਗਤ ਰੂਪ ਵਿੱਚ ਹੀ ਗੁਰੂ ਅਰਜਨ ਮਹਾਰਾਜ ਨੇ ਸਾਰੀ ਸੰਗਤ ਨੂੰ ਕਿਹਾ ਸੀ ਚਲੋ ਵੀ ਚੱਕੋ ਸਾਜ ਕੀਰਤਨ ਕਰੀਏ ਠੀਕ ਹੈ ਜੀ ਕੀਰਤਨ ਤੇ ਇੱਕ ਇੰਡੀਵਿਜੁਅਲ ਦਾ ਰਿਸ਼ਤਾ ਹੈ ਸਿੱਖ ਦਾ ਤੇ ਗੁਰੂ ਦੀ ਅੰਦਰ ਦੀ ਗੱਲ ਹੈ ਠੀਕ ਹੈ ਕੀਰਤਨ ਸਮਾਜਿਕ ਤੌਰ ਤੇ ਨਹੀਂ ਹੋ ਸਕਦਾ ਕੀਰਤਨ ਸੰਗਤੀ ਰੂਪ ਵਿੱਚ ਸੁਣਿਆ ਜ਼ਰੂਰ ਜਾ ਸਕਦਾ ਹੈ ਉਹਦੇ ਵਿੱਚ ਵਿਚਰਿਆ ਜ਼ਰੂਰ ਜਾ ਸਕਦਾ ਹੈ ਪਰ ਕੀਰਤਨ ਤੇ ਅੰਦਰ ਦੀ ਬਿਰਤੀ ਤੇ ਸੁਰਤ ਦੀ ਗੱਲ ਹੈ ਸੋ ਜਿੰਨੀ ਦੇਰ ਆਪਾਂ ਲੋਕਾਂ ਨੂੰ ਇਕੱਠੇ ਕਰਨ ਲਈ ਜਿੰਨੀ ਦੇਰ ਆਪਾਂ ਆਪਣੇ ਘਰ ਬਾਹਰ ਆਪਣੇ ਸਮਾਜ ਨੂੰ ਆਪਣੇ ਹੁਣ ਪੋਲੀਟੀਕਲ ਪ੍ਰੋਗਰਾਮ ਹੁੰਦੇ ਤੇ ਸਾਡਾ ਕੀਰਤਨ ਦਾ ਪ੍ਰੋਗਰਾਮ ਜ਼ਰੂਰ ਨਾਲ ਹੁੰਦਾ ਅਸੀਂ ਜਿੰਨੀ ਦੇਰ ਇਹ ਮਲਗੋਬਾ ਕਰਦੇ ਰਹਾਂਗੇ ਉਨੀ ਦੇਰ ਅਫਕੋਰਸ ਨੁਕਸਾਨ ਹੋਏਗਾ ਦੇਖੋ ਪੰਜਾਬ ਨੂੰ ਪੰਜਾਬ ਦੇ ਵਿਰਸੇ ਨੂੰ ਜਿੱਦਾਂ ਕਹਿੰਦੇ ਉਹਦੇ ਸਿਰ ਤੇ ਪੱਗ ਬੰਨਣ ਵਾਲੇ ਗਾਇਕ ਵੀ ਤਾਂ ਹੈਗੇ ਆ ਨਾ ਸਾਫ਼ ਸੁਥਰੀ ਲਿਖਣੇ ਵਾਲੇ ਗਾਉਣੇ ਵਾਲੇ ਵੀ ਬੰਦੇ ਹੈਗੇ ਨੇ ਤੇ ਜਿੱਥੇ ਜਿੱਥੇ ਧੁੱਪ ਹੁੰਦੀ ਹੈ ਉੱਥੇ ਛਾਂ ਵੀ ਹੁੰਦੀ ਹੈ ਜਿੱਥੇ ਦਿਨ ਹੋਏ ਉੱਥੇ ਹਨੇਰਾ ਜਿੱਥੇ ਜੇ ਪਾਪ ਨਹੀਂ ਹੋਏਗਾ ਤੇ ਫਿਰ ਪੁੰਨ ਦੀ ਕੋਈ ਕਦਰ ਨਹੀਂ ਹੋਏਗੀ ਝੂਠ ਨਹੀਂ ਹੋਏਗਾ ਤੇ ਸੱਚ ਨੂੰ ਕੌਣ ਪਛਾਣੇਗਾ ਇਹ ਤੇ ਦੋਨੋਂ ਨਾਲ ਨਾਲ ਹੀ ਚੱਲਣੇ ਆ ਗੱਲ ਹੈਗਾ ਫੈਸਲਾ ਤੇ ਆਪਾਂ ਹੀ ਕਰਨਾ ਹੈ ਜੀ ਕਿ ਅਸੀਂ ਕਿਹੜੇ ਮਾਰਗ ਤੇ ਚੱਲਣਾ ਗੁਰੂ ਨਾਨਕ ਦੇ ਗੱਲ ਮੰਨਣੀ ਹੈ ਜਾਂ ਕਬੀਰ ਜੀ ਦੀ ਗੱਲ ਮੰਨਣੀ ਹੈ ਜਾਂ ਅਸੀਂ ਜੀਸਸ ਦੀ ਗੱਲ ਮੰਨਣੀ ਜਿਹੜਾ ਵੀ ਤੁਹਾਨੂੰ ਸੂਟ ਕਰਦਾ ਡੂ ਵਟ ਐਵਰ ਯੂ ਵਾਂਟ ਟੂ ਬਟ ਡੂ ਇਟ ਪ੍ਰੋਪਰਲੀ ਥੋੜ੍ਹਾ ਦੱਸੋ ਵੀ ਜਿੱਦਾਂ ਕਿਹਾ ਜਾਂਦਾ ਵੀ ਜਿਹੜੀ ਇਹ ਕਲਾਕਾਰ ਹੈ ਇਹ ਪੈਦਾ ਹੁੰਦੇ ਨੇ ਕਈ ਕਹਿੰਦੇ ਨਹੀਂ ਜੀ ਪੈਦਾ ਹੋਣ ਵਾਲੀ ਕੋਈ ਗੱਲ ਨਹੀਂ ਸਿੱਖ ਕੇ ਤਜਰਬੇ ਦੇ ਨਾਲ ਸਾਰੇ ਹੀ ਸਾਰਾ ਕੁਝ ਕਰ ਸਕਦੇ ਆ ਪਰ ਵੀ ਇਹ ਕੀਰਤਨ ਵੀ ਜਾਂ ਇਹ ਤੰਤੀ ਸਾਜ਼ ਵਜਾ ਸਕਣਾ ਵੀ ਇਹ ਜਿਹੜੀ ਕਲਾਕਾਰੀ ਆ ਵੀ ਜਨਮ ਤੋਂ ਹੀ ਹੋ ਸਕਦੀ ਹੈ ਕਿਸੇ ਵਿੱਚ ਕਿ ਜਾਂ ਇਹ ਸਿੱਖ ਕੇ ਹਰ ਕੋਈ ਕਰ ਸਕਦਾ ਦਿਸ ਕੈਨ ਨਾਟ ਬੀ ਇਨਹੈਰਿਟਿਡ ਇਹਦਾ ਵਿਰਸਾ ਵਿਰਾਸਤ 'ਚ ਨਹੀਂ ਮਿਲਦੀ ਇਹ ਜੈਨੈਟਿਕ ਗੱਲ ਨਹੀਂ ਅੱਛਾ ਜੀ ਸਿੱਖ ਲਈ ਤੇ ਗੁਰੂ ਤੋਂ ਸਿੱਖਣਾ ਹੀ ਪੈਣਾ ਹੈ ਕੀਰਤਨ ਅੱਛਾ ਤੇ ਇੱਕ ਸ਼ੈਲੀ ਹੈ ਨਾ ਅੰਦਰ ਸੁਰਤ ਨੂੰ ਜੋੜਨ ਦਾ ਢੰਗ ਹੈ ਤੇ ਉਹਦੇ ਲਈ ਗੁਰੂ ਨਾਨਕ ਦੀ ਸਭਾ ਦੇ ਵਿੱਚ ਬੈਠਣਾ ਹੀ ਪਏਗਾ ਹਾਂਜੀ ਉਹਦੇ ਲਈ ਰਬਾਬ ਨੂੰ ਸੁਰ ਕਰਕੇ ਅੰਦਰ ਨੂੰ ਸੁਰ ਕਰਨ ਦੀ ਜਿਹੜੀ ਉਹ ਜੁਗਤ ਹੈ ਉਹਨੂੰ ਉਹਦੇ ਮਾਸਟਰ ਬਣਨਾ ਹੀ ਪਏਗਾ ਸੋ ਇਹ ਕੋਈ ਵਿਰਾਸਤ 'ਚ ਨਹੀਂ ਵੀ ਮੇਰਾ ਬਾਪੂ ਉਜਾਗਰ ਸਿੰਘ ਸੀ ਤੇ ਮੈਂ ਆਟੋਮੈਟਿਕਲੀ ਸਿੰਘ ਹੋ ਗਿਆ ਇਹ ਵਿਰਾਸਤਾਂ ਦੀਆਂ ਖੇਡਾਂ ਨਹੀਂ ਇਹ ਤਾਂ ਗੁਰੂ ਨਾਨਕ ਨੇ ਸਾਨੂੰ ਸਿੱਧ ਕਰਕੇ ਦਿਖਾਇਆ ਕਿ ਮੇਰਾ ਬੱਚਾ ਜਿਹੜਾ ਹੈ ਨਾ ਜਿਹੜੇ ਬਾਬਾ ਲਖਮੀ ਦਾਸ ਜਾਂ ਬਾਬਾ ਸ੍ਰੀ ਚੰਦ ਉਹਨਾਂ ਨੂੰ ਕੁਛ ਨਹੀਂ ਦਿੱਤਾ ਸਾਰਾ ਕੁਛ ਗੁਰੂ ਅੰਗਦ ਦੇਵ ਜੀ ਮਹਾਰਾਜ ਭਾਈ ਲੈਣੇ ਨੂੰ ਦਿੱਤਾ ਕਿਉਂਕਿ ਸਿੱਖੀ ਕੈਨ ਨਾਟ ਬੀ ਇਨਹੈਰਿਟਿਡ ਵੀ ਢਿੱਡੋਂ ਜਾਏ ਦਾ ਮਤਲਬ ਥੋੜੀ ਵੀ ਆਟੋਮੈਟਿਕਲੀ ਸਿੱਖੋਗੇ ਸਿੱਖਿਆ ਤਾਂ ਹੈ ਨਹੀਂ ਗੁਰੂ ਤੋਂ ਕੁਛ ਸਿੱਖਿਆ ਤਾਂ ਲੈਣੇ ਨਹੀਂ ਸੀ ਸਭ ਕੁਛ ਸੋ ਉਹਨੂੰ ਗੁਰੂ ਅੰਗਦ ਸੋ ਇਹ ਫਲਸਫੇ ਗੁਰੂਆਂ ਨੇ ਸਾਨੂੰ ਕਰਕੇ ਵਿਖਾਏ ਕਿਉਂਕਿ ਅਸੀਂ ਉਹ ਲੌਜਿਕ ਨੂੰ ਅੱਜ ਜਿੱਦਾਂ ਨਾ ਉਸ ਹਿਸਾਬ ਨਾਲ ਦੇਖ ਨਹੀਂ ਰਹੇ ਸਰ ਦੈਟਸ ਵਾਏ ਸਾਡੀਆਂ ਅੱਖਾਂ ਮਟੀਰੀਅਲ ਨੇ ਅਸੀਂ ਸਾਰਿਆਂ ਨੂੰ ਕਹਿ ਰਹੇ ਹਨੇਰਾ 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 ਅਸੀਂ ਅੱਖਾਂ ਖੋਲੀਏ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਕੋਈ ਇਤਿਹਾਸ ਦੀਆਂ ਕਿਤਾਬਾਂ ਖੋਲਣ ਦੀ ਵੀ ਲੋੜ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖਿਆ ਕਲੀਅਰਲੀ ਨਾਲੇ ਜਿਹੜੇ ਬੰਦੇ ਨੇ ਸ਼ਹਿਦ ਦੀਆਂ ਦੋ ਬੂੰਦਾਂ ਮੂੰਹ 'ਚ ਪਾ ਲਈਆਂ ਉਹਨੂੰ ਕੌੜੇ ਮਿੱਠੇ 'ਚ ਫਰਕ ਆਪਣੇ ਆਪ ਹੀ ਪਤਾ ਲੱਗ ਜਾਂਦਾ ਕੀਰਤਨ ਉਹਨਾਂ ਰਾਗਾਂ 'ਚ ਹੀ ਹੋਣਾ ਚਾਹੀਦਾ ਜਿਹਨਾਂ ਰਾਗਾਂ 'ਚ ਗੁਰੂ ਸਾਹਿਬ ਨੇ ਲਿਖਿਆ ਸਰ ਮੈਂ ਤੁਸੀਂ ਕੈਨੇਡਾ ਤੁਸੀਂ ਡਰਾਈਵ ਕਰਦੇ ਹੋ ਇੱਥੇ ਦਾ ਲੋਅ ਇਹ ਕਹਿੰਦਾ ਹੈ ਕਿ ਸੱਜੇ ਪਾਸੇ ਗੱਡੀ ਚਲਾਇਓ ਹਾਂਜੀ ਅਤੇ ਮੈਂ ਇੰਗਲੈਂਡ ਤੋਂ ਮੇਰੇ ਕੋਲ ਵੀ ਲਾਇਸੈਂਸ ਹੈ ਗੱਡੀ ਚਲਾਉਂਦਾ ਉੱਥੇ ਅਤੇ ਮੈਂ ਸਾਡੇ ਖੱਬੇ ਹੱਥ ਚੱਲਦੀ ਹੈ ਅਤੇ ਮੈਂ ਇੱਥੇ ਆਣ ਕੇ ਕਹਾਂ ਵੀ ਗੱਡੀ ਤਾਂ ਆਉਂਦੀ ਹੈ ਮੈਂ ਉੱਥੇ ਚਲਾਉਂਦਾ ਮੈਂ ਵਧੀਆ ਡਰਾਈਵਰ ਹੈ ਮੈਂ ਤਾਂ ਪਰ ਖੱਬੇ ਹੱਥ ਹੀ ਚਲਾਊਂਗਾ ਫਿਰ ਇਹ ਫਿਰ ਤਾਂ ਅਰੈਸਟ ਹੋਣ ਵਾਲੀ ਗੱਲ ਹੈ ਫਿਰ ਮੈਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਕਰਾਂਗਾ ਇੱਦਾਂ ਹੀ ਮਾਰਗ ਹੈ ਧਰਮ ਦੇ ਗੁਰੂ ਨਾਨਕ ਨੇ ਜਦ ਲਿਖ ਕੇ ਦੇ ਦਿੱਤਾ ਕਿ ਤੁਖਾਰੀ ਮਹਿਲਾ ਪਹਿਲਾ ਹੁਣ ਇੱਥੇ ਕੁਛ ਹੋਰ ਹੋਣ ਦੀ ਗੁੰਜਾਇਸ਼ ਤਾਂ ਹੈ ਨਹੀਂ ਠੀਕ ਹੈ ਜੀ ਹੁਣ ਜੇ ਅਸੀਂ ਕੁਛ ਹੋਰ ਕਰਾਂਗੇ ਧੱਕਾ ਕਰਾਂਗੇ ਜ਼ਬਰਦਸਤੀ ਕਰਾਂਗੇ ਸ਼ਰੀਕਾ ਕਰਾਂਗੇ ਗੁਰੂ ਨਾਲ ਪਰ ਜੇ ਕੋਈ ਇੱਦਾਂ ਫਿਰ ਕੋਈ ਕੀਰਤਨੀ ਜਥਾ ਕਰਦਾ ਆ ਫਰਜ਼ ਕਰੋ ਤੇ ਫਿਰ ਇਹ ਇਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿੱਦਾਂ ਲੈਣਾ ਚਾਹੀਦਾ ਜੋ ਸਾਹਿਬ ਦੇਖੋ ਪੋਲੀਟੀਕਲ ਮਸਲੇ ਜਿਹੜੇ ਨਹੀਂ ਇਹ ਅਕਾਲ ਤਖਤ ਸਾਹਿਬ ਪੋਲੀਟੀਕਲ ਦੇਖੋ ਇੱਕ ਸੋਸ਼ਲ ਪੋਲੀਟੀਕਲ ਆਈਡੈਂਟੀਟੀ ਹੈ ਸਾਡੀ ਉਹਨਾਂ ਦਾ ਕੰਮ ਇੱਕ ਸਮਾਜ ਨੂੰ ਇੱਕ ਇੱਕ ਜਿਹੜਾ ਸਿੱਖ ਸਮਾਜ ਹੈ
ਸਿੱਖੀ ਨੂੰ ਨਹੀਂ, ਸਿੱਖੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇੱਕ ਜਿਹੜਾ ਸਿੱਖ ਸਮਾਜ ਹੈ ਉਹਦੇ ਜਿਹੜੇ ਸਮਾਜਿਕ ਤੇ ਪੋਲੀਟੀਕਲ ਮਸਲਿਆਂ ਦੀ ਇੱਕ ਜਿਹੜੀ ਅਦਾਲਤ ਹੈ ਉਹ ਹੈ ਅਕਾਲ ਤਖ਼ਤ ਸਾਹਿਬ। ਅਸੀਂ ਉਹਨੂੰ ਸਪਿਰਚੁਅਲ ਮਸਲਿਆਂ ਦੇ ਵਿੱਚ ਨਹੀਂ ਲੈ ਕੇ ਆ ਸਕਦੇ, ਕਿਉਂਕਿ ਸਪਿਰਚੁਅਲ ਮਸਲੇ ਦਾ ਤੇ ਇੱਕੋ ਇੱਕ ਹੀ ਆਨਸਰ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ। ਅੱਛਾ, ਗੁਰੂ ਕੋਲ ਤੇ ਆਪਾਂ ਅਸੀਂ ਪੋਲੀਟੀਕਲ ਮਸਲਿਆਂ ਦੇ ਹੱਲ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਨਹੀਂ ਜਾਂਦੇ, ਉਹਦੇ ਲਈ ਸਰਕਾਰੀ ਦਰਬਾਰੇ ਅਸੀਂ ਰਲ ਮਿਲ ਕੇ ਐਜੀਟੇਸ਼ਨ ਹੁੰਦੀਆਂ, ਸਾਡੇ ਪ੍ਰੋਟੈਸਟ ਹੁੰਦੇ, ਉਹ ਸਾਡੇ ਸਮਾਜਿਕ ਮਸਲੇ। ਮਤਲਬ ਕਹਿਣ ਦਾ ਮਤਲਬ ਜੇ ਇਹ ਕੀਰਤਨ ਫਿਲਮੀ ਤਰਜ਼ਾਂ ਵਿੱਚ ਹੁੰਦਾ, ਉਹਨਾਂ ਰਾਗਾਂ 'ਚ ਨਹੀਂ ਹੁੰਦਾ ਜਿਹਦੇ 'ਚ ਗੁਰੂ ਸਾਹਿਬ ਨੇ ਲਿਖਿਆ, ਤੇ ਇਹ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਮਸਲਾ ਨਹੀਂ? ਮੇਰੇ ਖਿਆਲ 'ਚ ਇਹ ਇੱਕ ਸਿੱਖ ਦਾ ਮਸਲਾ ਹੈ, ਇਹ ਘਰ ਬੈਠੀ ਮਾਈ ਦਾ, ਮਾਤਾ ਦਾ, ਇਹ ਮੇਰੀ ਭੈਣ ਦਾ, ਮੇਰੀ ਬੱਚੀ ਦਾ ਮਸਲਾ ਹੈ, ਇਹ ਇੱਕ ਇੱਕ ਦਰਦੀ ਦਾ ਮਸਲਾ ਹੈ। ਜਿੰਨੀ ਦੇਰ ਅਸੀਂ ਖੁਦ ਕਦਰ ਨਹੀਂ ਪਾਵਾਂਗੇ, ਜੇ ਜੇ ਗੁਰੂ ਦੀ ਰਬਾਬ ਦਾ ਸਾਨੂੰ ਕੋਈ ਮਤਲਬ ਨਹੀਂ, ਚਾਹੇ ਅਕਾਲ ਤਖ਼ਤ ਸਾਹਿਬ ਤੋਂ 100 ਹੁਕਮ ਜਾਰੀ ਹੋ ਜਾਣ, ਫੋਲੋ ਤਾਂ ਆਪਾਂ ਹੀ ਕਰਨਾ ਹੈ ਜੀ। ਜੀ ਹਾਂਜੀ, ਜਿਹੜੀ ਗੱਲ ਸਾਨੂੰ ਹੁਣ ਟੇਬਲਾਂ ਦੀ ਗੱਲ ਹੈ ਜਾਂ ਪੰਗਤ 'ਚ ਬੈਠ ਕੇ ਸੂਟੇਬਿਲਿਟੀ ਦੀ ਗੱਲ ਆ ਗਈ, ਜਿਹੜੇ ਕਈ ਵਿੱਚੋਂ ਮੰਨਦੇ ਆ ਉਹ ਕਹਿੰਦੇ ਜੀ ਥੱਲੇ ਬਹਿਣਾ ਚਾਹੀਦਾ, ਬਈ ਪੁਰਾਣੇ ਜ਼ਮਾਨੇ 'ਚ ਕਿਹੜੇ ਗੋਡੇ ਨਹੀਂ ਸੀ ਦੁਖਦੇ, ਠੀਕ ਹੈ ਜੀ, ਤੇ ਗਠੀਆ ਤੇ ਆਰਥਰਾਈਟਿਸ ਪੁਰਾਣੇ ਜ਼ਮਾਨਿਆਂ 'ਚ ਵੀ ਤੇ ਹੁੰਦਾ ਹੀ ਸੀ, ਉਦੋਂ ਵੀ ਤੇ ਠੰਡ ਹੁੰਦੀ ਸੀ, ਪਹਿਲਾਂ ਜਿੱਦਾਂ ਹੁੰਦਾ ਸੀ ਉੱਦਾਂ ਹੋਣਾ ਚਾਹੀਦਾ ਸੀ, ਪਰ ਅੱਧੇ ਬੰਦੇ ਕਹਿੰਦੇ ਨਹੀਂ। ਹੁਣ ਇਹ ਸੋਸ਼ਲ ਤੇ ਪੋਲੀਟੀਕਲ ਰੰਗ ਆ ਗਿਆ ਚੀਜ਼ਾਂ ਨੂੰ, ਹਾਂਜੀ, ਵਿਚ ਇਜ਼ ਡਿਫਰੈਂਟ। ਪਰ ਜਿੱਥੇ ਕੀਰਤਨ ਦੀ ਗੱਲ, ਜਿੱਥੇ ਬਾਣੀ ਦੀ ਗੱਲ, ਜਿੱਥੇ ਗੁਰੂ ਦੀ ਗੱਲ, ਆਈ ਥਿੰਕ ਉਹ ਦੈਟ ਡਿਪੈਂਡਸ ਔਨ ਇੰਡੀਵਿਜੂਅਲ। ਠੀਕ ਹੈ, ਹੁਣ ਤੁਸੀਂ ਸਵੇਰੇ ਉੱਠ ਕੇ ਇੱਕ ਇੱਕ ਸਲੋਕ ਪੜ੍ਹ ਕੇ ਚਲੇ ਗਏ, ਸਾਰਾ ਦਿਨ ਜਿੱਥੇ ਰਹੇ, ਮੈਂ ਕੌਣ ਹੁੰਦਾ ਹੈ ਤੁਹਾਨੂੰ ਦੱਸਣ ਨਾਲ ਵੀ ਤੁਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਕੇ ਆਇਓ? ਇਹ ਤਾਂ ਤੁਹਾਡੇ ਅੰਦਰ ਦੀ ਗੱਲ ਹੈ ਨਾ, ਤੇ ਜਦੋਂ ਤੁਸੀਂ ਆਪਣੇ ਅੰਦਰੋਂ ਸੋਚੋਗੇ ਮੈਂ ਵੀ ਨਾਨਕ ਗੁਰੂ ਦੀ ਰਬਾਬ ਵਿੱਚ ਉਹਦਾ ਪਰਛਾਵਾਂ ਬਣ ਕੇ ਗੁੰਮ ਹੋਣਾ, ਤੇ ਫਿਰ ਤੇ ਖੁਦ ਬਖੁਦ ਉਹ ਆਪੇ ਕਰ ਲਏਗਾ। ਕੀ ਲੱਗ ਰਿਹਾ ਤੁਹਾਨੂੰ ਵੀ ਜਿਹੜਾ ਇਹ ਤੰਤੀ ਸਾਜ਼ਾਂ ਨੂੰ ਹਟਾ ਕੇ ਹਾਰਮੋਨੀਅਮ ਲੈ ਆਂਦਾ ਗਿਆ, ਵੀ ਜੋ ਤੁਸੀਂ ਉਪਰਾਲਾ ਵਿੱਢਿਆ ਹੋਇਆ, ਇਹਦੀ ਰੋਸ਼ਨੀ 'ਚ ਤੁਹਾਨੂੰ ਭਵਿੱਖ ਕਿੱਦਾਂ ਦਾ ਦਿਸਦਾ, ਵੀ ਦੁਬਾਰਾ ਤੰਤੀ ਸਾਜ਼ ਫਿਰ ਆ ਜਾਣਗੇ, ਹਾਰਮੋਨੀਅਮ ਚਲਾ ਜਾਊਗਾ? ਬ੍ਰਿਟਿਸ਼ਰਸ ਜਿਹੜੇ ਬੰਦੇ ਰਹੇ ਉਹ ਹਮੇਸ਼ਾ ਹੀ ਕਾਮਯਾਬ ਰਹੇ, ਠੀਕ ਹੈ ਨਾ। ਉਹਨਾਂ ਨੇ ਪਹਿਲਾਂ ਖੋਣ 'ਚ ਵੀ ਇਹ ਕਾਮਯਾਬੀ ਕੀਤੀ, ਤੇ ਜੇ ਅਸੀਂ ਉੱਥੇ ਉਹਨਾਂ ਦੇ ਮੁਲਕ 'ਚੋਂ ਬੈਠ ਕੇ ਕੰਮ ਕਰ ਰਹੇ ਹਾਂ ਤੇ ਵੀ ਨੋਟ ਡੂਇੰਗ ਇਟ ਟੂ ਗੈਟ ਫੇਲਸ, ਐਂਡ ਨਾਲੇ ਗੁਰੂ ਦਾ ਕੰਮ ਹੈ, ਇਸ 'ਚ ਤਾਂ ਚਾਂਸ ਹੀ ਨਹੀਂ ਹੈਗਾ ਕਿ ਇਹਦਾ, ਤੁਸੀਂ ਥੋੜ੍ਹੀ ਜਿਹੀ ਦੇਰ ਹੋਰ ਇੰਤਜ਼ਾਰ ਕਰੋ ਤੇ ਤੁਸੀਂ ਦੇਖਿਓ ਸਾਰੇ ਪਾਸੇ। ਹੁਣ ਮੌਲਟਨ ਤੁਸੀਂ ਜ਼ਰੂਰ ਆਇਆ ਜੇ ਕੱਲ੍ਹ ਨੂੰ, ਤੇ ਅੱਧਾ ਹਾਲ ਤੇ ਜਿਹੜੇ ਕੀਰਤਨ ਦਾ ਮਾਹੌਲ ਬਦਲ ਗਿਆ, ਸਾਰੀ ਸੰਗਤ ਸਾਜ਼ ਲੈ ਕੇ ਬੈਠੀ ਹੈ, ਸਾਰੀ ਕਰਨ ਡਿਆ ਕੀਰਤਨ, 2-4 ਬੰਦੇ ਸਟੇਜ ਤੇ ਬੈਠੇ, ਚਲੋ ਹੁਣ ਜਗ੍ਹਾ ਥੋੜੀ ਹੈ, ਪਰ ਬਾਕੀ ਦਾ ਜਿਹੜਾ ਅੱਧਾ ਹਾਲ ਜਿਹੜਾ ਸਾਜ਼ਾਂ ਨਾਲ ਬੈਠੀ ਸੰਗਤ ਕੀਰਤਨ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸਵਾ, ਇੱਕ ਦਿਨ ਜ਼ਰੂਰ ਆਏਗਾ ਜਦੋਂ ਆਪਾਂ ਘਰੋਂ ਜਾਣ ਲੱਗੇ ਵੀ ਪੁੱਤ ਮੇਰਾ ਕੋਟ ਚੱਕੀ, ਨਾਲੇ ਦਿਲਰਬਾ ਵੀ ਪਿਆ ਉੱਥੇ ਚੱਕੀ, ਬੂਟ 'ਚੋਂ ਗੁਰਦੁਆਰੇ ਦੇ ਕਾਰ ਪਾਰਕ 'ਚ ਜਾ ਕੇ ਆਪਾਂ ਟਰੰਕ 'ਚੋਂ ਕੱਢਾਂਗੇ ਸਾਜ਼, ਸਵਰ ਕਰਕੇ ਅੰਦਰ ਬੈਠੇ ਸੁਰਤ ਲੱਗੀ ਹੈ, ਇੱਕ ਦਿਨ ਜ਼ਰੂਰ ਆਏਗਾ, ਕਿਉਂਕਿ ਇਹ ਭਾਈ ਗੁਰਦਾਸ ਜੀ ਦਾ ਸੁਪਨਾ ਹੈ, ਇਹ ਗੁਰੂ ਨਾਨਕ ਦੀ ਅਸੀਸ ਹੈ, ਜ਼ਰੂਰ ਆਏਗਾ। ਇੱਥੇ ਦੇਖੋ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਅਮਰੀਕਾ 'ਚ ਜਾ ਕੇ ਤਾਂ ਤੁਹਾਨੂੰ ਵੀ ਸਿੱਖੀ ਬਹੁਤ ਪ੍ਰਫੁੱਲਤ ਆ, ਖੁਸ਼ੀ ਹੁੰਦੀ ਹੋਊਗੀ, ਪਰ ਜਦੋਂ ਤੁਸੀਂ ਪੰਜਾਬ ਜਾਂਦੇ ਹੋ ਤਾਂ ਕਿੱਦਾਂ ਲੱਗਦਾ? ਪੰਜਾਬ ਵੀ ਬਿਊਟੀਫੁਲ, ਮਾਈ ਬ੍ਰਦਰਸ ਐਂਡ ਸਿਸਟਰ, ਦੇਖੋ ਜੀ ਉੱਥੇ ਧੁੱਪ ਜ਼ਿਆਦੀ ਹੈ ਤੇ ਉਸ ਕਰਕੇ ਜੁਸਾ ਵੀ ਜ਼ਿਆਦਾ ਗਰਮ ਹੈ, ਨੌਜਵਾਨਾਂ ਦਾ ਝੁਕਾਅ ਹੈ ਸਾਰੇ ਪਾਸੇ, ਨਾਲੇ ਇੱਦਾਂ ਹੈ ਕਿ ਜਿੱਦਾਂ ਇਹ ਆਪੇ ਜੋੜ ਵਿਛੋੜੇ ਕਰਤਾ ਹਰ ਆਪੇ, ਜਿੱਦਾਂ ਪਰਮਾਤਮਾ ਦੇ ਹੀ ਕੰਮ ਹੈ। ਪੰਜਾਬ ਵਿੱਚ ਵੀ ਕਸਕ ਹੈਗੀ ਹੈ, ਹੁਣ ਜਦੋਂ ਜਾਈਦਾ ਅਸੀਂ ਲੱਖਾਂ ਦੀ ਗਿਣਤੀ 'ਚ, ਮੈਂ ਹੁਣ ਅਪ੍ਰੈਲ ਦੇ ਵਿੱਚ ਪੰਜਾਬ ਨੂੰ ਜਾਣਾ, ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ, ਭਾਵੇਂ ਮੀਂਹ ਪੈਂਦਾ, ਪ੍ਰੋਗਰਾਮ ਕਰ ਰਿਹਾ ਸੀ, ਮੀਂਹ ਆ ਗਿਆ ਉੱਪਰੋਂ, ਠੀਕ ਹੈ ਜੀ, ਤੇ ਉੱਥੇ ਕੋਈ ਹਿੱਲਣ ਹੀ ਨਹੀਂ ਡਿਆ, ਉੱਤੋਂ ਮੀਂਹ ਪੈਣ ਡਿਆ, ਹਨੇਰੀ ਵਗਣ ਡਈ, ਨਹੀਂ ਤੇ ਬੱਤੀਆਂ ਬੰਦ ਹੋ ਜਾਂਦੀਆਂ, ਲੋਕੀ ਭੱਜ ਲਓ ਹੋ ਜਾਂਦੀ, ਸਾਰੇ ਬੈਠੇ, ਐਂਡ ਮੈਨੂੰ ਬਹੁਤ ਮਹਿਸੂਸ ਹੋਇਆ ਕਿ ਅਸੀਂ ਸਾਰੇ ਹੀ ਸਿੱਖ, ਚਾਹੇ ਅਸੀਂ ਪੰਜਾਬ 'ਚ ਹਾਂ, ਚਾਹੇ ਇੰਗਲੈਂਡ 'ਚ ਹਾਂ, ਚਾਹੇ ਕੈਨੇਡਾ, ਚਾਹੇ ਅਮੈਰੀਕਾ, ਚਾਹੇ ਸਨੋ ਪਈ ਹੈ, ਚਾਹੇ ਮੀਂਹ ਪੈ ਰਿਹਾ, ਜਦੋਂ ਜੁੜ ਗਏ ਤਾਂ ਫਿਰ ਸਰ ਜੁੜ ਗਏ। ਮੈਨੂੰ ਬਹੁਤ ਮਾਣ ਮੇਰੀ ਕਮਿਊਨਿਟੀ ਦੇ, ਇੱਕ ਵਾਰੀ ਮਿੱਥ ਲਿਆ ਸਰ ਤੇ ਫਿਰ ਹੋ ਗਿਆ ਕੰਮ। ਠੀਕ ਹੈ ਜੀ, ਇਹ ਹਨ ਪ੍ਰੋਫੈਸਰ ਸੁਰਿੰਦਰ ਸਿੰਘ ਜੀ, ਰਾਜ ਅਕੈਡਮੀ UK ਤੋਂ, ਔਰ ਵਰਲਡ ਵਾਈਡ ਇਹਨਾਂ ਦੇ ਹਾਂਜੀ ਕੀਰਤਨ ਸਿੱਖਣ ਵਾਲੇ ਵਿਦਿਆਰਥੀ ਮੌਜੂਦ ਹਨ, ਇੱਥੇ ਕੈਨੇਡਾ ਵਿੱਚ ਵੀ ਆਉਂਦੇ ਰਹਿੰਦੇ ਨੇ, ਸੇਵਾਵਾਂ ਦਿੰਦੇ ਨੇ, ਔਰ ਮਾਲਟਨ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਤੋਂ ਇਹਨਾਂ ਦਾ ਜੋ ਇਹਨਾਂ ਨੇ ਦੱਸਿਆ ਖਾਸ ਪ੍ਰੋਗਰਾਮ ਆਰੰਭ ਹੋਣਾ 5:30 ਵਜੇ 6:30 ਵਜੇ ਤੱਕ ਚੱਲੇਗਾ। ਜਦੋਂ ਵੀ ਤੁਸੀਂ ਸਮਾਂ ਲੱਗੇ ਜ਼ਰੂਰ ਜਾਣਾ, ਕਿਉਂਕਿ ਵੀਰਵਾਰ ਤੱਕ ਲਗਾਤਾਰ ਇਹਨਾਂ ਦਾ ਜੋ ਇਹ ਪ੍ਰੋਗਰਾਮ ਚੱਲਣਾ। ਸੋ ਜੀ, ਤੁਸੀਂ ਸਮਾਂ ਕੱਢ ਕੇ ਅੱਜ ਦੇ ਪ੍ਰੋਗਰਾਮ 'ਚ ਸ਼ਾਮਲ ਹੋਏ, ਇਸ ਪੱਖੋਂ ਤਾਂ ਤੁਹਾਡਾ ਧੰਨਵਾਦ, ਪਰ ਜਾਣ ਤੋਂ ਪਹਿਲਾਂ ਕੁਝ ਹੋਰ ਆਪਣੇ ਵੱਲੋਂ ਕਹਿਣਾ ਚਾਹੁੰਦੇ ਹੋ, ਸੰਦੇਸ਼ ਦੇਣਾ ਚਾਹੁੰਦੇ ਹੋ? ਬਸ ਮੈਂ ਇਹ ਬੇਨਤੀ ਕਰ ਰਹੀ ਹਾਂ, ਫੋਲ ਇਸ ਸਾਲ 2015 'ਚ
डॉक्यूमेंट्री एक असी जिहड़ी कोशिश कीती सारे सारे स्टूडेंट्स ने असी सारे रल के गुरु नानक दी रबाब दी ओ पिछे जिथे बनी सी बेबे नानकी दे हत्थां तों लैके वाजे तक ब्रिटिश दा कंट्रीब्यूशन जिथे गवाचिया जिदा वापस आ रहा है ये सारी डॉक्यूमेंट्री अनटोल्ड स्टोरी द सिख म्यूजिकल हैरिटेज वो जिहड़ी रिलीज हो जानी ते तुसी जरूर थोड़ी जी निगाह रखिया जे ता जो आपां ए प्यो दादे दा जिहड़ा खजाना है साडे दा ओनू खोल के एक वारी वेख लीए ता जो शायद मे बी जे स्ट्राइक करेगी दिल च शायद तुसी रबाब चख लो। ठीक है जी, बहुत बहुत धन्यवाद प्रोग्राम। थैंक यू सर, शुक्रिया जी। तिलो जी प्रोफेसर सुरेंद्र सिंह जी प्रोग्राम दे विच पेश हो रहे सी। प्रोग्राम तुहाडी सेवा दे विच जारी रहेगा। दूसरे हिस्से दे विच असीं तुहानूं पंजाब लैके चलदे हां ते पंजाब तुसीं रोज़ बड़ा जुड़े रहिंदे हो आत्मक तौर ते ते थोड़ा जिहा तुहानूं हांजी कुछ एक उदाहरणां सहित दसण दी कोशिश करनगे साडे रिपोर्टर साहिबान भी इह असल दे विच सोसाइटी किधर नूं जा रही है जिहड़े तुसीं बड़े बड़े सुपने देखदे हां हांजी कि उहनां दा बणन वाला की है जिन्हां ने उत्थे ये सारा कुछ चंगा चंगा करना जिदा सोचते हैं उन्होंने सुभाग किधरले पासे जा रहा।